जी गुड मॉर्निंग जी, की हाल चाल है? गुड मॉर्निंग। तैनू एक हाल चाल पुछो तू जवाब नहीं देंदी यार, किड्डी गल है। हाँ जी गुड मॉर्निंग जी, सत श्रीकाल सारे, की हाल चाल है सारे का। सो वेलकम बैक टू अवर यूट्यूब ब्लॉग, नहीं वेलकम बैक टू अवर यूट्यूब वीडियो ब्लॉग, पहला ब्लॉग ही कहा जी। ठीक है, मैं हमेशा पहले सही कहूँ, अगर भी दस्या हो मम्मी की पट्टी जी सी, अभी मच होने गए थी करके मैं खोले किरण पढ़ाती है, जादी खेडी जाती। हैलो, ये खेडने लिया है तेरी टोपी ने, मैचिंग है देख रही। हाँ चलो, तो ये गर्म पट्टी आ, तो हूँ आप की करना मज, मैं मम्मी ने चुवाती आ, तो अज आप जाना है फिर जरूरी काम एक, ठीक है रोज़ जरूरी काम आ, हूँ थोड़े दिन बाले जरूरी जरूरी काम आ। सो वीडियो लाइक कर दियो इतें ही, तो वीडियो सबसक्राइब भी, सच चैनल में सबसक्राइब कर लियो। जिदन का मैं है ना बीमार जहा हो, मैं पता नहीं कुछ हो रही कह जाने गल गल नहीं, चंद से पुज के तुम नहीं कट्टी जाने तक, क्योंकि चांते भी नहीं कट के जाइए कि नहीं, और बलून चाहते जाते बच्चे नौ नू बज गया बलून फट जाए तो लिटा भी बंदा नहीं कहना हूं, कभी गल सेंस वाली भी कर लिया कर। हाँ की गल, कोई गल सेंसलैस करनी होती है, कि गल बनी यार, बस ये गलत इग्नोर कर दिया करो, कोई गल नहीं, कोई गल नहीं, कोई बात नहीं। हूँ फ्रैश फ्रुश होकर बहार आ गया है, तो किरण भी धुप्पे, मैं धुप्पे बैठ दे यार, अभी अंदर बैठे रहने तभी शायद बंदा बीमार हो सकता है। सो हूँ धुप्प अच लेट निकली है ना, क्या दोपहर एक बज गया, असि रोटी रोटी खा ली, रोटी खा के सुस्ती पै गई। सो हुण असि सोचदे पए अगे की करिए, अज काम सानू एक दो होर, पहला मैं डैडी नाल भी जाना, डैडी नाल भी काम आ, तो उस तो बाद अच्छ एक जरूरी चीज़ें लेनी है ना, कुछ मोस्ट इंपोर्टेंट, कई बार तो करने की डिमांड थी चीज़ें लैन की, कहें नहीं तू कदों कहीं पता हाँ, हूँ वो जो चीज़ा बहुत टाइम दी कहती है ना, उन्होंने हूँ हौली हौली लेके देनी है मैं, ठीक है इदा टाइम टू टाइम ले दी चीज़। मैं रेडी हो गया, डैडी भी रेडी आ, पहला ही सोचा सी मैं तो डैडी ने कल्या ने जाना हूँ, पर किरण ने भी नाल जाना, क्योंकि दोबारा आके फिर मैंने शहर में जाना पैना है, हूँ असी वो वाला काम करा के सानू मूहरे 10 मिनट का ही काम आ, वो वाला करके फिर सीधे घर आ जाना। डैडी रेडी आ, बल्ले फिर पै गया डैडी रेडी हो गया, धुप नहीं उठन दी छेती जेड़ा ना, असी अज समान लेना आ, एक दिमाग होर चलाया पवन ने, कहिंदा जेड़ा आपां समान अज लेना आ ना उस सानू डिस्काउंट नहीं मिलना जे आपां दोनों ने रेट बनाया, तो डैडी का फायदा चुकया जाऊगा अज, ठीक है। तो जड़िया चीज़ा आप लैनिया अज जरूरी भी आ, हो सकता सानू महंगी भी देन, लुट भी लैन थोड़ा जहा है बन्ने, मैं कि डैडी का फायदा चुकया जाऊगा अज। सही पर्स पर्स लिया, पर्स लिया। हाँ जी एक गल हो, काफ़ी जने पुछते होंगे भी थोड़ी दूसरी गड्डी कितने, कई अजे तक नहीं पता, वो वाली गड्डी असी बेचती सी किसी को, ठीक है। सो अज असी कचहरियां तां चले, क्योंकि वह एफीडेविट बना के देना आ, उसी उदों क्यों नहीं बना के, तो बेची नूं सानूं 3-4 महीने हो गए, उदों की चक्कर पिया सीगा, गड्डी असी बेच दित्ती सीगी, तां मेरे हिसाब नाल उन्हां कोलों शायद उहदी आरसी उहदी गुआच गई, पता नहीं साडे कोलों कितें रह गई सीगी, सो तां करके उहदी दुबारा आरसी अप्लाई कीती सी, उहदी हुण आरसी आ गई सी कल परसों, ते अज उहदा एफीडेविट बनना आ। हुण चले सीगे क्योंकि डैडी कहिंदा सानूं हरेक वार लुट लैंदे आ, अज असी बैग फिर बैग लैके फिर आप घर आ जाए, बाकी शॉपिंग हजे करनी है जाने की, सारी शॉपिंग हजे पई आ, वो भी बस कल परसों तो शुरू कर देनी है, बस आ ठीक हो गया हूँ, वैसे मैं ठीक हाँ आलमोस्ट, थोड़ा ही रह गया फर्क करता। हाँ भी सिर दर्द होंगे क्या मेरा, मौसम इदा मीह भी नहीं पैंदा, बहुत सौंफ बहुत खानी तुम पता, ता ही तेरा मूँह एडा बड़ा हो गया खा खा के। डैडी देना ही नहीं, 5 रुपए भी वादू देने नहीं।
ਕਿਰਨ ਉੱਥੇ ਗੱਡੀ ਚ ਬੈਠੀ ਆ ਤੇ ਮੈਂ ਤੇ ਡੈਡੀ ਆਏ ਆ ਬਾ ਇੱਥੇ ਵੀ ਥੋੜਾ ਟਾਈਮ ਲੱਗਣਾ ਸਾਈਨ ਕਰਨੇ ਆ ਪੇਪਰਾਂ ਤੇ ਤੇ ਫਿਰ ਬਿੱਲ ਹੀ ਇਸ ਤੋਂ ਬਾਅਦ ਨੇ ਹੁਣੀ ਕੰਮ ਕਰਵਾਇਆ ਜਾਂਦਾ ਆ ਤੇ ਮੈਂ ਇੱਥੇ ਬੈਠੀ ਸੀ ਫੋਨ ਚਲਾਉਂਦੀ ਸੀ 15 ਕੁ ਮਿੰਟੇ ਲੱਗੇ ਉਦਾਂ ਇਹਨਾਂ ਨੂੰ ਤੇ ਆਪਣਾ ਕੰਮ ਹੋ ਗਿਆ ਡਨ ਵੈਰੀ ਗੁੱਡ ਰੈਡੀ ਹਾਂ ਤੇ ਸਾਨੂੰ ਇੱਥੇ ਹੁਣੇ ਤਿੰਨ ਕੁੜੀਆਂ ਮਿਲ ਕੇ ਗਈਆਂ ਉਹਨਾਂ ਨੇ ਡੈਡੀ ਨੂੰ ਪਛਾਣ ਲਿਆ ਸੀਗਾ ਫਿਰ ਡੈਡੀ ਹੁਣੀ ਇੱਧਰ ਨੂੰ ਲਿਆਂਦਾ ਮੇਰੇ ਕੋਲ ਨੂੰ ਮੈਂ ਗੱਡੀ 'ਚ ਸੀਗੀ ਨਹੀਂ ਮਿਲੇ ਹੀ ਇੱਥੇ ਆ ਕੇ ਅਸੀਂ ਇਕੱਲੇ ਹਾਂ ਮੈਂ ਕਿਹਾ ਇਕੱਲੇ ਅਸੀਂ ਨਿਕਲ ਆਏ ਉੱਥੇ ਅੰਦਰ ਨਹੀਂ ਇੱਥੇ ਕੋਲ ਆ ਕੇ ਮਿਲੇ ਗੱਡੀ ਦੇ ਅੱਛਾ ਅੱਛਾ ਕਹਿੰਦੇ ਮੈਂ ਕਿਹਾ ਪਾਰਕਿੰਗ 'ਚ ਹੀ ਆ ਜਾਓ ਫਿਰ ਗੱਡੀ ਪਾਰਕਿੰਗ ਚ ਲਾਈ ਕਹਿੰਦੇ ਇੱਕ ਗੱਲ ਤੈਨੂੰ ਪਤਾ ਜਿੱਥੇ ਪਹਿਲਾਂ ਪਾਰਕ ਲਾਈ ਉਹਨੇ ਪੈਸੇ ਲਏ ਆਪਣੇ ਤੋਂ ਪਾਰਕਿੰਗ ਜ਼ਿਆਦਾ ਭੁੱਲ ਗਿਆ ਆਪਾਂ ਨੂੰ ਵੀ ਦੇਣ ਦੇ ਚਲੋ ਕੋਈ ਗੱਲ ਨੀ ਤੇ ਹੁਣ ਕੀ ਕਰਨਾ ਹੁਣ ਪਹਿਲਾਂ ਬੈਗ ਲੈ ਲਈਏ ਤੇ ਉਹ ਤੋਂ ਬਾਅਦ ਵੀ ਫਿਰ ਦੇਖਦੇ ਕੁਛ ਕਿਉਂਕਿ ਦੋ ਚਾਰ ਚੀਜ਼ਾਂ ਹੋਰ ਵੀ ਮਰੂਦ ਕਿਤੇ ਕਿਲੋ ਲਾਏ ਉਹ ਮਰੂਦ ਰਜਾਈ ਮੈਂ ਪੈਕ ਹੈ ਮਰੂਦ ਵੀ ਪੈਕ ਹੋ ਕੇ ਆਉਂਦੇ ਆ ਜੀ ਇਹ ਆਪਣੇ ਜਿਹੜੇ ਕਹਿੰਦੇ ਘਰੇ ਲੱਗਦੇ ਹੈਗੇ ਤੇ ਬਾਕੀ ਹੁਣ ਪਹਿਲਾਂ ਕੋਲੇ ਹੀ ਆ ਲੈ ਦੁਕਾਨ ਵੀ ਲੱਭ ਗਈ ਠੀਕ ਆ ਓਕੇ ਏਦਾਂ ਹੀ ਆ ਏਦਾਂ ਹੀ ਆ ਕਲਰ ਚੋਇਸ ਸੀਗੀ ਸੋ ਆਹ ਵਾਲਾ ਇੱਕ ਪਹਿਲਾਂ ਦੇਖਿਆ ਇੱਕ ਆਹ ਕਲਰ ਇਹਦੇ 'ਚ ਇੱਕ ਬਲੈਕ ਆ ਆਪਾਂ ਇਹਦਾ ਰੇਟ ਦੇਖਦੇ ਹਾਂ 40% ਲੈਸ ਕਰਕੇ ਕਿੰਨਾ ਬਣਦਾ ਕਿੰਨਾ ਬਣਦਾ ਅੱਜ ਮੈਂ ਪੁੱਛਦੀ ਦੇਖਦੀ ਹਾਂ ਮੈਥ ਕਿੰਨਾ ਹੋਣਾ ਕਿੰਨਾ ਹੋਇਆ ਕੀ 40% ਬਣ ਜੂ 6000 ਰੁਪਏ ਉਹਨੇ ਦਾ ਬਣਨਾ ਇੱਕ ਮੈਨੂੰ ਹੋਰ ਕਲਰ ਚਾਹੀਦਾ ਪਿੰਕ ਜਿਹਾ ਬਟ ਉਹ ਹੈ ਨਹੀਂ ਇੱਥੇ ਹੋਰ ਕਿਹਦੇ ਦੇਦੇ ਆ ਡੈਡੀ ਕਹਿੰਦਾ ਲੱਭੀ ਜਾਊਗਾ ਕਿਹੜਾ ਕਿਹੜਾ ਸੀ ਕਿਹਦਾ ਕਿਹੜਾ ਸੀ ਇੱਕੋ ਰੰਗ ਦੇ ਦੋ ਅਟੈਚੀ ਨਹੀਂ ਤੇ ਡੈਡੀ ਦੀ ਉਹਨੇ ਤੇ ਡੈਡੀ ਦੀ ਦੂਈ ਹੋ ਗਈ ਕਹਿੰਦੇ ਡੈਡੀ ਕਹਿੰਦੇ ਮੈਂ ਚੱਕਣਾ ਪਾ ਉਹਨੇ ਕਹਿੰਦੇ ਮੈਂ ਚੱਕਣਾ ਮੈਂ ਕਿਹਾ ਜਿਹੜਾ ਮਰਜ਼ੀ ਚੱਕ ਲਓ ਲਓ ਜੀ ਸਾਡੀ ਸ਼ੋਪਿੰਗ ਹੋ ਗਈ ਤੇ ਹੁਣ ਉਹ ਪਵਨੇ ਨੇ ਮੰਗਾਇਆ ਸੀਗਾ ਆਨਲਾਈਨ ਜਿਹੜੀ ਕੀ ਏਸੀ ਕਵਰ ਜਿਹੜੀ ਪਤਾ ਤੈਨੂੰ ਏਸੀ ਕਵਰ ਮੰਗਾਇਆ ਸੀਗਾ 600-700 ਰੁਪਈਏ ਦਾ ਦੇਖ ਲਓ ਛੱਲਾ ਗਿਰਾ ਪੈ ਗਿਆ ਇਹਨੇ ਦਾ ਡੈਡੀ ਇਹਨੇ ਤਾਂ ਵਿਚਾਰੇ ਨੇ ਫੜਾਉਣ ਆਣਾ ਸਮਾਨ ਇਕੱਲਾ ਡੈਡੀ ਕਹਿੰਦੇ 6 ਲੱਖ ਕੇ ਉਹ ਗਿਆ 600-700 ਦਾ ਸਮਾਨ ਥੋੜਾ ਹੁੰਦਾ ਇਹ ਸਸਤਾ ਮਿਲ ਜਾਣਾ ਬਟ ਮੈਨੂੰ ਲੱਗਦਾ ਸੀ ਏਦਾਂ ਦਾ ਕੁਛ ਚੱਕਰ ਹੈ ਨੀ ਸੀਗਾ ਵੈਸੇ ਚਲੋ ਬਾਏ ਬਾਏ ਕਚਹਿਰੀਆਂ ਨਹੀਂ ਤਾਂ ਪਵਨੇ ਹੋਣੀ ਨਾ ਆਹ ਵਾਲਾ ਕੰਮ ਕੱਲ ਨੂੰ ਕਰਾਉਣਾ ਸੀਗਾ ਫਿਰ ਮੈਂ ਆਈਡੀਆ ਦਿੱਤਾ ਮੈਂ ਕਿਹਾ ਕੱਲ ਨੂੰ ਹੈਗੀਆਂ ਸੰਗਰਾਂਦ ਸੋ ਸੰਗਰਾਂਦ ਨੂੰ ਇਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਨਹੀਂ ਤਾਂ ਸਾਰਾ ਮਹੀਨਾ ਉੱਚੇ ਲੰਘ ਜਾਂਦਾ ਹੁੰਦਾ ਆ ਚੱਲਦਾ ਤਾਂ ਕਰਕੇ ਆਪਾਂ ਫਿਰ ਅੱਜ ਇਹ ਵਾਲਾ ਕੰਮ ਡੈਡੀ ਹੁਣੀ ਅੱਜ ਹੀ ਕਰ ਦਿੱਤਾ ਸੀਗਾ ਕੰਮ ਛੋਟਾ ਜਿਹਾ ਸੀ ਬਸ ਕੋਲ ਹੋ ਜਾਂਦੀ ਸੀਗੀ ਇਹਦੀ ਆਉਂਦੀ ਹੈ ਨਾ ਕੱਲ ਪਰਸੋਂ ਦੇ ਫਿਰਦੇ ਸੀ ਕੰਮ ਕਰਨ ਨਾਲ ਸ਼ੀਸ਼ੇ ਮਾਰ ਮਾਰ ਥੱਲੇ ਕੰਮ ਨਹੀਂ ਅੱਜ ਤੇਰਾ ਕੰਮ ਰਹਿਣਾ ਸੀ ਅਸੀਂ ਆਏ ਦੇ ਕਿਉਂਕਿ ਜੇ ਅਸੀਂ ਆ ਜਾਂਦੇ ਆ ਫੇਰ ਮੁੜ ਕੇ ਸਾਡਾ ਦਿਲ ਨਹੀਂ ਕਰਦਾ ਫੇਰ ਆਉਣ ਨੂੰ ਮਿਲ ਜਾਂਦਾ ਫਿਰ ਸ਼ਾਮ ਹੋ ਜਾਂਦੀ ਫਿਰ ਔਖਾ ਹੋ ਜਾਂਦਾ ਆ ਹੁਣ ਦੇਖਦੇ ਆ ਬਾਕੀ ਨਿਆਣਿਆਂ ਨੂੰ ਛੁੱਟੀ ਹੋ ਗਈ ਹੈ ਸੌਦੇ ਲੈਣੇ ਹੁਣ ਤੁਸੀਂ ਹੁਣ ਸੱਚ ਹਾਂ ਹੁਣ ਚੀਜੀ ਲੈਣੀ ਕੁੜੀ ਚੀਜੀ ਨਹੀਂ ਸੌਦੇ ਸੌਦੇ ਵੀ ਚੀਜੀ ਵੀ ਚਲੋ ਉੱਥੇ ਚੱਲੀਏ ਹੁਣ ਫਿਰ ਤੁਹਾਨੂੰ ਅਸੀਂ ਲੰਗੜੋਏ ਜਾ ਕੇ ਮਿਲਦੇ ਹਾਂ ਡੈਡੀ ਤੇ ਪਵਨਾ ਸੋਰੀ ਪਵਨਾ ਤਾਂ ਇੱਧਰ ਆ ਹਾਏ ਪਵਨਾ ਇਹ ਹੁਣ ਗਏ ਆ ਜਿਹੜਾ ਸਮਾਨ ਘਰੋਂ ਮੰਗਾਇਆ ਸੀ ਮੰਮੀ ਨੇ
ਘਰ ਵਾਲਾ ਸਮਾਨ ਜਿਹੜਾ ਹੁੰਦਾ ਹੈ ਠੀਕ ਆ ਖੰਡ ਤੇਲ ਹੋਰ ਸੀਗੀਆਂ ਦੋ ਚਾਰ ਚੀਜ਼ਾਂ ਮੈਨੂੰ ਚੇਤਾ ਨਹੀਂ ਗੀਆਂ ਅਤੇ ਮੇਰੇ ਵਾਸਤੇ ਚੀਜ਼ੀ ਠੀਕ ਆ ਅਤੇ ਬਾਕੀ ਸਾਡੇ ਚਾਹ ਵਾਲੇ ਬਿਸਕਿਟ ਵੀ ਖਤਮ ਹੋਇਆ ਸੀ ਮੰਮੀ ਨੇ ਲਾਰਾ ਲਾਇਆ ਸੀ ਮੰਮੀ ਕਹਿੰਦੇ ਆਪਾਂ ਦੂਜੇ ਬਿਸਕਿਟ ਬਣਵਾਉਣੇ ਆ ਜਿਹੜੇ ਆਪ ਬਣਵਾਉਂਦੇ ਹੁੰਦੇ ਆ ਨਾ ਉਹ ਵਾਲੇ ਬਣਵਾਉਣੇ ਆ ਪਰ ਫਿਰ ਸਾਡਾ ਆਟਾ ਖਤਮ ਹੋ ਗਿਆ ਫਿਰ ਹੁਣ ਆਟਾ ਦੂਜਾ ਪਸਾਇਆ ਆ ਅਤੇ ਹੁਣ ਆਪਾਂ ਦੁਬਾਰਾ ਦੂਜੇ ਬਿਸਕਿਟ ਬਣਵਾਵਾਂਗੇ ਉਨੀ ਦੇਰ ਤੱਕ ਘਾਹ ਲੈ ਜਾਂਦੇ ਹਾਂ ਆ ਤਾਂ ਹੁਣ ਕੱਲ੍ਹ ਪਰਸੋਂ ਤਾਂ ਡੈਡੀ ਸੁੰਡ ਬਣਾਉਂਦੇ ਹੁੰਦੇ ਸਵੇਰ ਨੂੰ ਕੌਣ ਕੌਣ ਖਾਂਦਾ ਹੁੰਦਾ ਸੁੰਡ ਡੈਡੀ ਬਣਾਉਂਦੇ ਆ ਕਿਉਂਕਿ ਡੈਡੀ ਦੀਆਂ ਲੱਤਾਂ ਥੋੜ੍ਹੀਆਂ ਜਿੱਦਾਂ ਸਿਆਣੇ ਕਰਕੇ ਹੈ ਨਾ ਦੁਖਦੀਆਂ ਆ ਹੁਣ ਗੋਡੇ ਵਗੈਰਾ ਅਤੇ ਉਹ ਬਣਾਉਂਦੇ ਹੁੰਦੇ ਨਾ ਚਾਹ ਵਧੀਆ ਪੀ ਹੋ ਜਾਂਦੀ ਉਹਦੇ ਨਾਲ ਉਹ ਸਵਾਦ ਲੱਗਦੀ ਆ ਮੈਂ ਕੱਲ੍ਹ ਵੀ ਖਾਧੀ ਸੀ ਮੈਂ ਅੱਜ ਵੀ ਖਾਧੀ ਸੀ ਥੋੜ੍ਹੇ ਪੌਨੇ ਦੇ ਜ਼ੁਕਾਮ ਕਰਕੇ ਵੀ ਹੈ ਨਾ ਵਧੀਆ ਲੱਗੀ ਮੈਨੂੰ ਤਾਂ ਕਰਕੇ ਹੁਣ ਮੈਂ ਕਿਹਾ ਅੱਜ ਪੌਨੇ ਬਿਸਕਿਟ ਲੈ ਜਾਓ ਨਹੀਂ ਤਾਂ ਕਈ ਵਾਰ ਜਿੱਦਾਂ ਦਵਾਈ ਦਵੂਈ ਖਾਣੀ ਹੁੰਦੀ ਆ ਫਿਰ ਔਖਾ ਹੋ ਜਾਂਦਾ ਆ ਸੋ ਚੀਜ਼ੀ ਲੈਣ ਆਏ ਹਾਂ ਠੀਕ ਆ ਅਤੇ ਆਹ ਮੇਰੇ ਪਿੱਛੇ ਪਿਆ ਬੈਗ ਇਹ ਬੈਗ ਦੇ ਵਿੱਚ ਹੀ ਦੂਜਾ ਬੈਗ ਜਿਹੜਾ ਛੋਟਾ ਬੈਗ ਸੀਗਾ ਨਾ ਦੋਨੇ ਸੇਮ ਕਲਰ ਲੈ ਲਏ ਆਪਾਂ ਤਾਂ ਕਿ ਮਤਲਬ ਕਈ ਵਾਰ ਇੱਦਾਂ ਹੁੰਦਾ ਜਦੋਂ ਆਪਾਂ ਜਾਂਦੇ ਹਾਂ ਫਿਰ ਕਨਫਿਊਜ਼ਨ ਹੋ ਜਾਂਦੀ ਹੈ ਨਾ ਜਾਂ ਲੀਰਾਂ ਵਗੈਰਾ ਬੰਨਣੀਆਂ ਪੈਂਦੀਆਂ ਨਿਸ਼ਾਨੀਆਂ ਹੈ ਨਾ ਸੋ ਤਾਂ ਕਰਕੇ ਆਪਾਂ ਪੱਕਾ ਕੰਮ ਕਰ ਦਿੱਤਾ ਸੇਮ ਸੇਮ ਲੈ ਲਏ ਦੋਨੇ ਇਹਦੇ ਉੱਤੇ ਭਾਵੇਂ ਲਿਖ ਲਓ ਪੱਕਾ ਹੈ ਨਾ ਇੱਦਾਂ ਹੋ ਜਾਂਦਾ ਆ ਅਤੇ ਚਲੋ ਹੁਣ ਚੀਜ਼ੀ ਲੈ ਲੈਣ ਭਾਵੇਂ ਹੁਣ ਬਾਕੀ ਸਮਾਨ ਵੀ ਲੈ ਲੈਣ ਅਤੇ ਫਿਰ ਆਪਾਂ ਘਰੇ ਜਾ ਕੇ ਮਿਲਦੇ ਹਾਂ ਤੁਹਾਨੂੰ ਠੀਕ ਆ ਬਾਕੀ ਅਗਲਾ ਪਲੈਨ ਦੇਖਦੇ ਹਾਂ ਅੱਜ ਵੈਸੇ ਅਸੀਂ ਸੋਚਿਆ ਸੀ ਰਾਇਆ ਸਾਹਿਬ ਜਾਵਾਂਗੇ ਅਗਰ ਉਹ ਵਾਲੀ ਗੱਲ ਵੀ ਹੋ ਗਈ ਜਿਹੜਾ ਇੱਕ ਕੰਮ ਤੁਹਾਨੂੰ ਦੱਸਿਆ ਸੀ ਇੱਕ ਕੰਮ ਅਧੂਰਾ ਆ ਹਜੇ ਸੋ ਪੂਰੀ ਖੁਸ਼ੀ ਉਦੋਂ ਮਨਾਈ ਜਾਊਗੀ ਜਦੋਂ ਉਹ ਵਾਲਾ ਕੰਮ ਹੋ ਗਿਆ ਵੈਸੇ ਆਪਾਂ ਅੱਜ ਸੋਚਿਆ ਸੀਗਾ ਪਰ ਅੱਜ ਵੀ ਹਜੇ ਉਹਦਾ ਕੋਈ ਜਵਾਬ ਆਇਆ ਨਹੀਂ ਹੈਗਾ ਸੋ ਤਾਂ ਕਰਕੇ ਆਪਾਂ ਹੁਣ ਕੱਲ੍ਹ ਤਾਂ ਸ਼ਾਇਦ ਜਾਊਗੀ ਗੱਲ ਬਾਕੀ ਦੇਖਦੇ ਹਾਂ ਘਰੇ ਜਾ ਕੇ ਕੀ ਬਣਦਾ ਨਹੀਂ ਕੀ ਲਿਆ ਲਾ ਇੱਦਾਂ ਨਹੀਂ ਇਹ ਨਹੀਂ ਲੈਣੇ ਗ੍ਰੀਨ ਨਹੀਂ ਲੈਣੇ ਉਹ ਵਾਲੇ ਗ੍ਰੀਨ ਨਹੀਂ ਲੈਣੇ ਉਹ ਗ੍ਰੀਨ ਨਹੀਂ ਲੈਣੇ ਡੈਡੀ ਕਿਉਂ ਉਹਨੂੰ ਗ੍ਰੀਨ ਗਰੂਨ ਦਾ ਨਹੀਂ ਪਤਾ ਪੰਜਾਬੀ ਤੁਸੀਂ ਅੰਦਾਜ਼ਾ ਲਾ ਸਕਦੇ ਆ ਡੈਡੀ ਕੀ ਹਾਲ ਬਣਾਉਂਦੇ ਹੋਗੇ ਅਸੀਂ ਨਾਲ ਰਹਿੰਦੇ ਹਾਂ ਬਹੁਤ ਡੈਡੀ ਹਾਸੇ ਪਾਉਂਦੇ ਬਹੁਤ ਜ਼ਿਆਦਾ ਅੱਗੇ ਨਾ ਜਦੋਂ ਮੈਂ ਆਪਣੇ ਘਰੇ ਸੀ ਉੱਥੇ ਜਿੱਦਾਂ ਵਿਆਹ ਤੋਂ ਪਹਿਲਾਂ ਲੜ ਮੇਰੇ 'ਚ ਨਾ ਖੂਨ ਵੀ ਘੱਟ ਸੀ ਅਤੇ ਮੇਰਾ ਨਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੁੰਦਾ ਸੀਗਾ ਜਿੱਦਾਂ ਕਹਿ ਲਓ ਖੂਨ ਘੱਟ ਸੀਗਾ ਬਟ ਉੱਦਾਂ ਮੈਂ ਠੀਕ ਸੀ ਮਤਲਬ ਕਹਿ ਲਓ ਅਤੇ ਜਿੱਦਾਂ ਮੈਂ ਖਾ ਪੀ ਨਹੀਂ ਸਕਦੀ ਸੀਗੀ ਕੁਛ ਜਿੱਦਾਂ ਉੱਦਾਂ ਦੀ ਕੋਈ ਹੈਵੀ ਚੀਜ਼ ਖਾ ਲੈਣੀ ਮੇਰਾ ਬੀਪੀ ਵੱਧ ਜਾਂਦਾ ਹੁੰਦਾ ਸੀਗਾ ਹੁਣ ਸਾਰਾ ਕੁਛ ਖਾਈਦਾ ਆ ਅਤੇ ਬਸ ਹੱਸੀ ਦਾ ਵੀ ਰੱਜ ਗਿਆ ਹੈ ਨਾ ਖੂਬ ਸਾਰਾ ਕੁਛ ਪੂਰੀ ਵਧੀਆ ਲਾਈਫ ਚੱਲਦੀ ਆ ਪਰ ਮੈਂ ਗ੍ਰੀਨ ਉਹ ਨੀ ਲੈਣੇ ਡੈਡੀ ਕਹਿੰਦੇ ਗ੍ਰੀਨ ਗਰੂਨ ਨੀ ਉਹਨੂੰ ਪਤਾ ਜਦੇ ਅਸੀਂ ਘਰੇ ਆਏ ਗੱਡੀ ਆਈ ਮੋਟਰਸਾਈਕਲ ਤੁਹਾਨੂੰ ਅੱਗੇ ਵੀ ਦੱਸਿਆ ਮਗਰੇ ਆਉਣਾ ਤੁਰ ਤੱਕ ਅਤੇ ਹੁਣ ਡੈਡੀ ਕਹਿੰਦੇ ਇਹਨੂੰ ਫਰਕ ਆ ਹਾਂ ਇਹਨੂੰ ਫਰਕ ਹੈਗਾ ਜਦੋਂ ਮੈਂ ਘੁਮਾਉਣ ਵੀ ਲੈ ਕੇ ਜਾਂਦਾ ਜੇ ਕੋਈ ਬਾਹਰ ਕੁੱਤੇ ਭੌਂਕਦੇ ਆ ਤਾਂ ਉਹਨੇ ਭੌਂਕਣ ਲੱਗ ਗਈ ਇਹਨੇ ਲਗਾਤਾਰ 5-7-10 ਵਾਰ ਨਾ ਬਹੁ ਬਹੁ ਕਹਿਣਾ ਹੀ ਹੁੰਦਾ ਪੂਰੀ ਜ਼ੋਰ ਨਾਲ ਹੁਣ ਜਿੰਨਾ ਕੁ ਮੈਂ ਤੁਰੀ ਜਾਣਾ ਉਨਾ ਕਹਿੰਦੇ ਮੇਰੇ ਨਾਲ ਤੁਰੀ ਜਾਣਾ ਗੱਡੀ ਦੇ ਮਗਰੇ ਨੇ ਪੂਰਾ ਭੱਜ ਕੇ ਆਉਣਾ ਉੱਥੋਂ ਲੈ ਕੇ ਮੰਮੀ ਹੁਣ ਤੁਸੀਂ ਇਹਦੇ ਮਗਰ ਮੈਨੂੰ ਵੀ ਨਾ ਬਾਹਰ ਕੱਢ ਦਿਓ ਮੰਮੀ ਕਹਿੰਦੇ ਤੁਸੀਂ ਬਾਹਰੇ ਖੜ ਜਾ ਮੰਨ ਲਓ ਕਹਿਣ ਦਾ ਓਹੋ ਚਲੋ ਕੋਈ ਨਹੀਂ ਆਪਾਂ ਸੇਵਾ ਹੀ ਕੀਤੀ ਆ ਬਚ ਗਈ ਨਹੀਂ ਬਚੀ ਹੋਏ ਤਾਂ ਸਿਰ 'ਤੇ ਅੱਗੇ ਦੀ ਕਿਸਮਤ ਆ ਪਰ ਅੱਗੇ ਨਾਲੋਂ ਮੇਰੇ ਹਿਸਾਬ ਨਾਲ ਬਹੁਤ ਠੀਕ ਆ ਇਹਨੂੰ ਹਿਚਕੀ ਨਹੀਂ ਹਟਦੀ ਉੱਦਾਂ ਖੁੱਲ੍ਹ ਗਈ ਪੂਰੀ ਐਨ ਹੁਣ ਮੇਰੇ ਕੋਲੋਂ ਵੀ ਚੱਲ ਗਈ ਇਹਨੂੰ ਪਤਾ ਕਿਰਨ ਨੇ ਪਾਉਣਾ ਦੁੱਧ ਇਹਨੂੰ ਦੇਖੀ ਤੇਰੇ ਮਗਰ ਭੱਜ ਗਿਆ ਕੋਈ ਤੁਸੀਂ ਤੁਰੀ ਤੇ ਤੇਰੇ ਤੁਰੀ ਚੱਲ ਦੇਖੀ ਦਿਖਾਉਣਾ ਮੈਂ ਸਾਰਿਆਂ ਨੂੰ ਭੱਜ ਕੇ ਜਾਊਗੀ ਹੁਣ ਤੇ ਵੈਸੇ ਪਹਿਲਾਂ ਨਹੀਂ ਉਹ ਤੁਰ ਹੁੰਦਾ ਸੀ ਸਾਡੀ ਭੂਆ ਜੀ ਆ ਤੁਸੀਂ ਵੱਡੇ ਡੈਡੀ ਤੋਂ ਵੱਡੇ ਆ ਸਾਰਿਆਂ ਤੋਂ ਵੱਡੇ ਠੀਕ ਆ ਸਾਡੀਆਂ ਸੀ ਭੂਆ ਪੰਜ ਛੇ ਇੱਕ ਭੂਆ ਸਾਡੇ ਐਕਸਪਾਇਰ ਹੋ ਗਏ ਸੀ ਤੁਹਾਨੂੰ ਦੱਸਿਆ ਸੀਗਾ ਤੇ ਭੂਆ ਸਭ ਤੋਂ ਵੱਡੇ ਆ ਡੈਡੀ ਬੈਠੇ ਬੈਠੇ ਕਹਿੰਦੇ
ਚਲੋ ਲਿਆ ਕੇ ਦੋ ਉਹ ਮੂੰਗਫਲੀ ਲਿਆ ਕੇ ਦੋ ਮੂੰਗਫਲੀ ਨਿਆਣਿਆਂ ਤੋਂ ਵੱਡੀ ਆ ਅੱਠਾਂ ਤੋਂ ਭੂਆ ਕਹਿੰਦੇ ਮੇਰੇ ਕਿਹੜਾ ਦੰਦ ਆ ਦੰਦ ਹੈ ਨਹੀਂ ਦੰਦ ਹੈ ਨਹੀਂ ਤੁਹਾਨੂੰ ਪਤਾ ਨਹੀਂ ਸੀ ਹਰ ਉਮਰ ਤਾਂ ਹੋਣੀ ਆ 70 75 ਸਾਲ ਦੀ ਹਾਂ 75 ਸਾਲ ਦੀ ਉਮਰ ਆ ਉਮਰ ਤਾਂ ਹੈ ਨਹੀਂ ਜ਼ਿਆਦਾ ਇਹਦੀ ਮੈਂ ਨਕਸ਼ ਸਾਰਿਆਂ ਦੇ ਇੱਕੋ ਜਿਹੇ ਹੀ ਆ ਨਾ ਬਹੁਤ ਸੁਨੱਖੀ ਸੀ ਹੋ ਜੇ ਵੀ ਆ ਹਜੇ ਵੀ ਆ ਬਹੁਤ ਸੁਨੱਖੀ ਸੀ ਰੰਗ ਇਦਾਂ ਦਾ ਸੀ ਨਾ ਟਮਾਟਰ ਵਰਗੀ ਸੀ ਬੀਬੀ ਵਰਗੀ ਦਾ ਰੰਗ ਚਿੱਟਾ ਸੀ ਮੈਂ ਦੇਖੀ ਉਹ ਫੋਟੋ ਇਦਾਂ ਦਾ ਦਰਖਤ ਤੇ ਨੱਟ ਕੇ ਚੜ ਜਾਂਦੀ ਕੁਆਰੀ ਲੈ ਕੇ ਉੱਤੇ ਸ਼ਾਂਗ ਵੀ ਦੇ ਦਰਖਤ ਹੈ ਬਹੁਤ ਸੱਚੀ ਹਾਂ ਸਰੀਰ ਇਦਾਂ ਦਾ ਸੀ ਵਧੀਆ ਸੀ ਵਧੀਆ ਕੰਮ ਨਹੀਂ ਬੜੀ ਸੀ ਫਿਰ ਇੱਕ ਵਾਰੀ ਛੱਤ ਲਾ ਲਈ ਸਾਡਾ ਨੰਡੋਈਆ ਆ ਗਿਆ ਛੱਤ ਲਾ ਲਈ ਕਹਿੰਦਾ ਜਿਹੜਾ ਕਹਿੰਦਾ ਨਾ ਆ ਕੰਧ ਚੜ ਜਾਊਗਾ ਉਹਨੇ ਇੰਨੇ ਪੈਸੇ ਦੇਣੇ ਆ ਅੱਛਾ ਜੀ ਮੈਂ ਮਾਰੀ ਛਾਲ ਉਹਨੂੰ ਫੜ ਕੇ ਚੜ ਗਈ ਕੋਠੇ ਦੇ ਉੱਤੇ ਕਹਿੰਦੇ ਵੀ ਆ ਤਾਂ ਕਮਾਲ ਦੀ ਗੱਲ ਆ ਹਾਂ ਵੇ ਉਹ ਨੰਨਾ ਹੁੰਦਾ ਅੱਛਾ ਹਾਂ ਇਹ ਤਾਂ ਕਮਾਲ ਦੀ ਗੱਲ ਆ ਵੀ ਇਹ ਦੇਖ ਲੈ ਕੋਠੇ ਦੇ ਉੱਤੇ ਚੜ ਗਈ ਆ ਹਾਂ ਭੂਆ ਦਾ ਸਰੀਰ ਦੂਜਾ ਕੰਮ ਬਹੁਤ ਕਰਦੀ ਸੀ ਕੰਮ ਇਦਾਂ ਸਾਡੇ ਬੀਪੀ ਬਹੁਤ ਕਰਦੀ ਸੀ ਕਿਹੜਾ ਸਰੋਂ ਦਾ ਅੱਧਾ ਪੌਣਾ ਖੇਤ ਸਰ ਕਪਾਹ ਦਾ ਸਾਰਾ ਦੁਪਹਿਰਾ ਚੁਗਣਾ ਦੁਪਹਿਰ ਨੂੰ ਤੁਸੀਂ ਕੀ ਕਰਦੇ ਸੀ ਅਸੀਂ ਵੀ ਨਾਲ ਹੀ ਸੀ ਕੰਮ ਤਾਂ ਕਰਦੇ ਅਸੀਂ ਤਾਂ ਛੋਟੇ ਸੀ ਕੰਮ ਡੈਡੀ ਹੋਣੀ ਇਹ ਦਰੀਆਂ ਦੁਰੀਆਂ ਬਹੁਤ ਬਣਦੀਆਂ ਸੀ ਇਹ ਤਾਂ ਛੋਟਾ ਜਿਹਾ ਸਾਡੇ ਵਿਆਹ ਨੂੰ ਮੈਂ ਤਾਂ ਨਹੀਂ ਤੁਹਾਨੂੰ ਇਹਨਾਂ ਦਾ ਮਕਲਾਵੇ ਮਕਲਾਵੇ ਵੀ ਕਈ ਸਾਲ ਪਹਿਲਾਂ ਵਿਆਹ ਤਾਂ ਪਹਿਲੇ ਕਰਦੇ ਸੀ ਅੱਛਾ ਮਕਲਾਵੇ ਮਕਲਾਵਾ ਬਹੁਤ ਚਿਰ ਬਾਅਦ ਦਿੱਤਾ ਸੀ ਮਕਲਾਵਾ ਕੀ ਹੁੰਦਾ ਮਤਲਬ ਵਿਆਹ ਹੋ ਗਿਆ ਜਿੱਦਾਂ ਵਿਆਹ ਹੋ ਕੇ ਤੋਰੀਆਂ ਨਹੀਂ ਵੀ ਕੁੜੀਆਂ ਤੋਰੀਆਂ ਦੋ ਤਿੰਨ ਸਾਲ ਚਾਰ ਸਾਲ ਹੈ ਹੈ ਮੈਨੂੰ ਵਿਆਹ ਕਰਕੇ ਕੋਲ ਰੱਖ ਲੈਂਦੇ ਸੀ ਆਹ ਵਾਹ ਮੈਂ ਦੋ ਤੋਰੀ ਸੀ ਮੈਨੂੰ 5 ਸਾਲ ਦੀ ਤੋਰੀ ਸੀ ਇੱਦੀ ਹੁੰਦੀ ਸੀ ਉਹਦਾ 12 ਸਾਲਾਂ ਦਾ ਵਿਆਹ ਹੋਇਆ ਸੀ ਮੇਰਾ 18 ਸਾਲ ਜੇ ਅੱਜ ਕੱਲ ਦੇ ਟਾਈਮ 'ਚ ਵੀ ਮਕਲਾਵਾ ਕਰਨਾ ਹੋਵੇ ਹੋਣਾ ਨਹੀਂ ਹੈ ਨਾ ਅੱਜ ਕੱਲ ਨਹੀਂ ਪੋਸੀਬਲ ਇਹ ਚੀਜ਼ ਨਹੀਂ ਉਸ ਪਹਿਲੇ ਦਾ ਰਿਵਾਜ ਹੀ ਇਦਾਂ ਦੇ ਸੀ ਉਹਦਾ ਪਾਹਾ ਲੈ ਲੈਣਾ ਸੀਗਾ ਦੋ ਦਿਨ ਉਦੋਂ ਉਹਦੇ ਰਿਵਾਜ ਇਦਾਂ ਦੇ ਸੀ ਜਿਹੜੇ ਬੁੜੇ ਬੁੜੀਆਂ ਸੀ ਉਹ ਸਿਆਣੇ ਸੀ ਥੋੜਾ ਜਿਹਾ ਜਿਹੜੀ ਮੇਰੇ ਤੋਂ ਦਿਮਾਗ ਹੋਈ ਸੀ ਉਹ 12 ਸਾਲਾਂ ਦੀ ਵਿਆਹੀ ਸੀ ਅੱਛਾ ਜੀ ਮਿੰਦੋ ਦੁੱਲੇ ਦੀ ਮਾਂ ਮੈਂ 18 ਸਾਲਾਂ ਦੀ ਸੀ ਠੀਕ ਆ ਉਹ ਮੇਰੇ ਤੋਂ 5 ਸਾਲ ਛੋਟੀ ਆ ਉਹ 5 ਸਾਲਾਂ ਬਾਅਦ ਤੁਹਾਡਾ ਸਹੀ ਉਮਰ 'ਚ ਬੇਬੀ ਵਿਆਹ ਹੋਇਆ ਸੀ ਉਹ ਫਿਰ 5 ਸਾਲ ਦੀ ਤੋਰੀ 18 ਸਾਲਾਂ 'ਚ ਠੀਕ ਉਹਦਾ ਮਕਲਾਵਾ ਦਿੱਤਾ ਚਲੋ ਇਹ ਵੀ ਆਈਆਂ ਦੂਜੀਆਂ ਦੋ ਇਕੱਠੀਆਂ ਗੋਗੋ ਭੈਣ ਜੀ ਤਾਂ ਚਟਾਲੇ ਵਾਲੀ ਗੁੱਡੀ ਇਹ ਇਕੱਠੀਆਂ ਵਿਆਹੀਆਂ ਆ ਤਾਂ ਮੈਨੂੰ ਹੁਣ ਯਾਦ ਹੋ ਗਈਆਂ ਕਿੰਨੀਆਂ ਭੂਆ ਆ ਕਿੱਥੇ ਕਿੱਥੇ ਆ ਪਹਿਲਾਂ ਮੈਂ ਬਹੁਤ ਕਨਫਿਊਜ਼ ਰਹਿੰਦੀ ਸੀ ਕਿਹੜੀ ਭੂਆ ਕਿਹੜੀ ਭੂਆ ਕਿੱਥੇ ਆ ਹੁਣ ਮੈਨੂੰ ਯਾਦ ਆ ਦੋ ਸਾਲ ਬਾਅਦ ਲਾ ਦੋ ਸਾਡੇ ਘਰੇ ਆ ਕੇ ਹਾਂ ਹੁਣ ਮੈਨੂੰ ਯਾਦ ਹੋ ਗਿਆ ਕਿਹੜੀ ਭੂਆ ਕਿੱਥੇ ਚਲੋ ਚਲੋ ਹੁਣ ਚਾਹ ਪੀ ਲੈਣ ਤੇ ਫੇਰ ਦੁਬਾਰਾ ਮਿਲਦੇ ਆ ਭੂਆ ਕਹਿੰਦੇ ਉਹ ਨਿਆਣਾ ਖੜਾ ਹੈ ਉੱਪਰ ਪਤੰਗ ਚੜਾਉਂਦਾ ਠੀਕ ਹੈ ਉਹ ਪਤੰਗ ਨਹੀਂ ਚੜਾਉਂਦਾ ਉਹ ਹੈ ਨਾ ਫੁੱਟਬਾਲ ਖੇਡਦਾ ਨਿਆਣਾ ਬਣਾਇਆ ਸੀਮੈਂਟ ਦਾ ਠੀਕ ਆ ਭੂਆ ਜੀ ਠੀਕ ਆ ਚਾਹ ਸਵਾਦ ਸੀ ਚਾਹ ਸਵਾਦ ਸੀ ਵਧੀਆ ਚਾਹ ਚ ਪੱਤੀ ਘੱਟ ਪਾਉਂਦੀ ਹੈ ਆ ਥੋੜੀ ਆ ਨਾਲੋਂ ਨਾਲ ਨੁਕਸ ਇਹਨੂੰ ਨਾਲ ਇੱਕ ਪੱਕਾ ਮਾਰ ਲੈਂਦੇ ਹਾਂ ਵਾਹ ਡੈਡੀ ਅੱਜ ਅੱਜ ਲੱਗਿਆ ਅੱਜ ਲੱਗਿਆ ਬੰਦਾ ਅੱਜ ਬੰਦਾ ਲੱਗਿਆ ਚਾਹ ਪੱਤੀ ਮੈਂ ਕਿਹਾ ਮੇਲੇ ਤੋਂ ਲਿਆ ਲੱਗਿਆ ਕਮਾ ਦੋ ਗੱਲ ਸੁਣੀ ਨਹੀਂ ਕਿਸੇ ਨੇ ਮੈਂ ਦੋ ਤਿੰਨ ਵਾਰ ਮੈਂ ਬਣਾਈ ਕੱਲ ਤੇ ਚਾਹ ਸਾਡੀ ਮਿਹਣੀ ਲਾਉਂਦਾ ਡੈਡੀ ਨੇ ਆਪਣੀ ਗੱਲ ਘੁਮਾ ਦੇਣੀ ਹੁਣ 15-14 ਕਿਲੋ ਘੇ ਪਿਆ ਦੇਸੀ ਲਓ ਜੀ ਆਰਾਮ ਰੂਮ ਹੋ ਗਿਆ ਸੀਗਾ ਉਹਦੇ ਬਾਅਦ 'ਚ ਮੈਂ ਵਲੌਗ ਅਪਲੋਡ ਕੀਤਾ ਕਿਉਂਕਿ ਲੇਟ ਬਹੁਤ ਜ਼ਿਆਦਾ ਹੋ ਗਿਆ ਸੀ ਹੁਣ ਹਨੇਰਾ ਛੇਤੀ ਹੋ ਜਾਂਦਾ ਆ ਅਤੇ ਮੈਂ ਹੁਣ ਲਾਉਂਦੀ ਹਾਂ ਦਾਲ ਨੂੰ ਤੜਕਾ ਦਾਲ ਅਸੀਂ ਬਣਾਈ ਅੱਜ ਮੂੰਗੀ ਮੂੰਗੀ ਕਿਉਂ ਬਣਾਈ ਆ ਪਪਨਿੰਗ ਕਰਕੇ ਕਿਉਂਕਿ ਉਹਨੂੰ ਕੋਲਡ ਜਿਹਾ ਕਫ ਕੋਲਡ ਹੋਇਆ ਹੈ ਨਾ ਉਹਦੇ ਕਰਕੇ ਅਤੇ ਤਾਂ ਕਰਕੇ ਅਸੀਂ ਮੂੰਗੀ ਬਣਾਈ ਆ ਅਤੇ ਮੈਂ ਲਾਉਂਦੀ ਹਾਂ ਮੂੰਗੀ ਨੂੰ ਤੜਕਾ ਅਤੇ ਉੱਧਰ ਆਟਾ ਵੀ ਗੁੰਨ ਹੋ ਗਿਆ ਆ ਅਤੇ ਹੁਣ ਮੰਮੀ ਨੇ ਜਾਣਾ ਆ ਮੱਝ ਚੋ ਕੇ ਗੁਰਦੁਆਰਾ ਸਾਹਿਬ ਅਤੇ ਗੁਰਦੁਆਰਾ ਸਾਹਿਬ ਤੋਂ ਆ ਕੇ ਫਿਰ ਅਸੀਂ ਬਣਾਉਣਾ ਆ ਪ੍ਰਸ਼ਾਦਾ ਠੀਕ ਆ ਅਤੇ ਆਲੂ ਹੈਗੀ ਆ ਸੰਘਣਾ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ ਸੋਹਣਾ ਜਿਹਾ ਤੜਕਾ ਲਾ ਲਵਾਂ ਜਦੋਂ ਨਾ ਕਿਸੇ ਵੀ ਸਬਜ਼ੀ ਜਿਹੜੀ ਆਪਾਂ ਹੁਣ ਘਰ ਬਣਾਉਂਦੇ ਹਾਂ ਉੱਦਾਂ ਤਾਂ ਨੋਰਮਲ ਚਲੋ ਸਵਾਦ ਤਾਂ ਲੱਗਦੀਆਂ ਹੀ ਆ ਪਰ ਜਿਹੜਾ ਧਨੀਏ ਵਾਲਾ ਸੀਜ਼ਨ ਹੁੰਦਾ ਆ ਮਤਲਬ ਘਰਾਂ 'ਚ ਹਰੇਕ ਨੇ ਜਿਹਨਾਂ ਜਿਹਨੂੰ ਵੀ ਸ਼ੌਂਕ ਆ ਹੈ ਨਾ ਉਹਨਾਂ ਨੇ ਬੀਜਿਆ ਹੁੰਦਾ ਆ
ਇੱਥੇ ਵੀ ਡੈਡੀ ਨੂੰ ਬਹੁਤ ਸ਼ੌਂਕ ਆ ਸੋ ਅਸੀਂ ਧਨੀਆ ਬੀਜਿਆ ਹੋਇਆ ਆ ਜਦੋਂ ਨਾ ਅਸੀਂ ਕੋਈ ਫਰੈਸ਼ ਸਬਜ਼ੀ ਬਣਾਉਂਦੇ ਹਾਂ ਉਹਦੇ ਵਿੱਚ ਧਨੀਆ ਪਾਇਆ ਹੁੰਦਾ ਆ ਤਾਂ ਉੱਧਣ ਮਤਲਬ ਰੋਟੀਆਂ ਇੰਨੀਆਂ ਜ਼ਿਆਦਾ ਖਾ ਹੋ ਜਾਂਦੀਆਂ ਨਾ ਖਾ ਤਾਂ ਨਹੀਂ ਸਕਦੇ ਬਟ ਫਿਰ ਵੀ ਦਿਲ ਇੱਦਾਂ ਕਰਦਾ ਹੁੰਦਾ ਵੀ ਹਾਂ ਇੱਕ ਹੋਰ ਇੱਕ ਹੋਰ ਇੱਕ ਹੋਰ ਖਾ ਲਈਏ ਕਿਉਂਕਿ ਅਲੱਗ ਟੇਸਟ ਜਿਹਾ ਬਣ ਜਾਂਦਾ ਆ ਨਾ ਧਨੀਆ ਦੇ ਨਾਲ ਸੋ ਜ਼ਿਆਦਾਤਰ ਇੱਦਾਂ ਦੀਆਂ ਚੀਜ਼ਾਂ ਘਰੇ ਲਾਇਆ ਕਰੋ ਮੈਂ ਆਪਣੇ ਘਰੇ ਉੱਧਰ ਮੰਮੀ ਹੋਣਾ ਵੀ ਬਹੁਤ ਕਹਿੰਦੀ ਹੁੰਦੀ ਸੀਗੀ ਅਸੀਂ ਮਿਰਚਾਂ ਲਾਉਣੀਆਂ ਆ ਅਸੀਂ ਧਨੀਆ ਲਾਉਣਾ ਆ ਮੰਮੀ ਹੋਣੀ ਮੇਰੇ ਕਹਿੰਦੇ ਹੁੰਦੇ ਸੀ ਨਹੀਂ ਘਰੇ ਮਿਰਚਾਂ ਨਹੀਂ ਲਾਈਦੀਆਂ ਹੁੰਦੀਆਂ ਕਿਉਂਕਿ ਉੱਧਰ ਥੋੜ੍ਹਾ ਜਿਹਾ ਘੱਟ ਸੀਗਾ ਸ਼ੌਂਕ ਘੱਟ ਦੀ ਵੀ ਗੱਲ ਨਹੀਂ ਜਿਹੜੇ ਮੇਰੇ ਤਾਇਆ ਜੀ ਹੋਣੀ ਆ ਉਹ ਲਾ ਲੈਂਦੇ ਹੁੰਦੇ ਸੀਗੇ ਸੋ ਆਪਾਂ ਉੱਥੋਂ ਸ਼ੇਅਰ ਕਰ ਲਈਦਾ ਹੁੰਦਾ ਸੀਗਾ ਇੱਦਾਂ ਹੁੰਦਾ ਸੀਗਾ ਅਤੇ ਇਹ ਚੀਜ਼ ਇਹ ਫਾਇਦਾ ਹੋ ਜਾਂਦਾ ਘਰੇ ਇੱਦਾਂ ਦੀਆਂ ਚੀਜ਼ਾਂ ਬੀਜੀਆਂ ਨੇ ਹੈ ਨਾ ਅਤੇ ਚਲੋ ਮੈਂ ਹੁਣ ਤੜਕਾ ਲਾ ਲਵਾਂ ਵਧੀਆ ਜਿਹਾ ਜਦੋਂ ਮੈਂ ਉੱਦਣ ਦਾਲ ਬਣਾਈ ਸੀ ਨਾ ਵਾਲੀ ਯੈਲੋ ਅਤੇ ਉੱਦਣ ਪਵਨੇ ਨੂੰ ਬਹੁਤ ਸਵਾਦ ਲੱਗੀ ਸੀ ਪਵਨੇ ਨੇ ਦੋ ਤਿੰਨ ਦਿਨ ਖਾਧੀ ਸੀ ਬਚਾ ਬਚਾ ਕੇ ਅਤੇ ਅੱਜ ਵੀ ਮੈਂ ਉੱਦਾਂ ਦੀ ਬਣਾਉਣੀ ਆ ਫਿਰ ਮੈਂ ਦੇਖੂੰਗੀ ਕਿੱਦਾਂ ਕਿੱਦਾਂ ਕਿਹਨੂੰ ਵਧੀਆ ਲੱਗਦੀ ਮੈਨੂੰ ਨਹੀਂ ਲੱਗਦੀ ਸੀਗਾ ਚਲੋ ਹੁਣ ਮੈਂ ਤੜਕਾ ਲਾ ਲਵਾਂ ਧਨੀਆ ਪਾ ਦਵਾਂ ਧੋ ਕੇ ਕੱਟ ਕੇ ਅਤੇ ਫਿਰ ਦੁਬਾਰਾ ਅੰਦਰ ਜਾ ਕੇ ਮਿਲਦੇ ਆ ਠੀਕ ਆ ਪਵਨੇ ਤੈਨੂੰ ਖੁਸ਼ ਕਰਨ ਦੇ ਚੱਕਰ ਵਿੱਚ ਨਾ ਮੈਨੂੰ ਗਾਲਾਂ ਪਾਉਂਗੀ ਅੱਜ ਮਿਰਚ ਜ਼ਿਆਦਾ ਹੋ ਗਈ ਚੱਲ ਥੋੜੀਆਂ ਨਹੀਂ ਪਊਂਗੀਆਂ ਤੈਨੂੰ ਬਹੁਤ ਜ਼ਿਆਦਾ ਪਊਂਗੀਆਂ ਕਿਉਂਕਿ ਆਪਣੇ ਘਰੇ ਨਾ ਬਾਕੀ ਸਾਰੇ ਜਣੇ ਖਾ ਲੈਂਦੇ ਆ ਕਰਾਰਾ ਤਿੱਖਾ ਹੈ ਨਾ ਮੰਮੀ ਨਹੀਂ ਖਾ ਸਕਦੇ ਸੋਰੀ ਖਾ ਕੇ ਬਾਅਦ ਚੋਂ ਦੇਖਣੀ ਮੰਮੀ ਨਾਲ ਤਾਂ ਨੈਕਸਟ ਡੇ ਹਾਏ ਹੋਰ ਆਪਾਂ ਨੀਂ ਮੈਂ ਮੰਮੀ ਨਹੀਂ ਕਰਨਾ ਮੇਰਾ ਤਾਂ ਢਿੱਡ ਦਰਦ ਕਰਦਾ ਹੈ ਉਹਨੇ ਤੇਰਾ ਵੀ ਲੱਪੜ ਕਰਨ ਗਾਲਾਂ ਕੱਢ ਦਿੱਤੀ ਮੈਨੂੰ ਪਸੰਦ ਹੈ ਮੈਨੂੰ ਵੀ ਖਿਲਾ ਦੇ ਮੈਂ ਮੂੰਹ ਨਾਲ ਦੇਖੀ ਨਾ ਤੇਰੇ ਪਹਿਲਾਂ ਦੋ ਸ਼ਬਦ ਹੋ ਜਾਣ ਉਦਣ ਵਾਲੀ ਦਾਲ ਲਈ ਉਦਣ ਦਾਲ ਬਹੁਤ ਸਵਾਦ ਸੀ ਕਿੰਨੀ ਕੁ ਬਹੁਤ ਸਵਾਦ ਸੀ ਦੋ ਸ਼ਬਦ ਹੋ ਗਏ ਬਹੁਤ ਸਵਾਦ ਉਹਨੇ ਵਧੀਆ ਬਣਾਉਣੀ ਉਹਨੇ ਹਾਂ ਦਾਲ ਸਬਜ਼ੀ ਤਾਂ ਵਧੀਆ ਬਣਾਉਣੀ ਆ ਦਾਲ ਸਬਜ਼ੀ ਤਾਂ ਵਧੀਆ ਬਣਾਉਣੀ ਆ ਆਹੋ ਮਤਲਬ ਇਹ ਤਾਂ ਵਧੀਆ ਬਣਾ ਦਿੰਦੀ ਆ ਬਾਕੀ ਤਾਂ ਮੈਂ ਚਾਹੇ ਨਹੀਂ ਬਣਾਉਂਦੀ ਚਲੋ ਫਿਰ ਠੀਕ ਆ ਪਵਨੇ ਨੂੰ ਇਹਦਾ ਟੇਸਟ ਕਰਾ ਦਿੰਦੀ ਨਾਲ ਵੀ ਕੰਬਲ ਦੇ ਨਾਲ ਛੜੀ ਦਿੰਦੇ ਮੈਂ ਦੱਸਾਂ ਕਿੱਦਾਂ ਹਾਏ ਹੋ ਰੱਬਾ ਕੀ ਹੋਇਆ ਮਿਰਚ ਜ਼ਿਆਦਾ ਹੋ ਗਈ ਤੈਨੂੰ ਗਾਲਾਂ ਪੱਕੀਆਂ ਗਰੰਟੀ ਚੱਲ ਕੋਈ ਗੱਲ ਨਹੀਂ ਖਾ ਲਵਾਂਗੇ ਗਾਲਾਂ ਫੇਰ ਕੀ ਆ ਮੰਮੀ ਨੂੰ ਕਹਿ ਮੱਖਣੀ ਜ਼ਿਆਦਾ ਪਾ ਲਵੇ ਫਿਰ ਠੀਕ ਰਹਿਣਾ ਹਾਂ ਨਾ ਸੋਹਣੀ ਆਉਂਦੀ ਰਹਿਣ ਦੇ ਚੱਲ ਠੀਕ ਹੈ ਇੱਧਰ ਮੁੜ ਜਾ ਚਲੇ ਮੈਂ ਟੋਪੀ ਲਈ ਉਹ ਕਹਿੰਦੇ ਟੋਪੀ ਹੁਣੇ ਲਾਈ ਹੈ ਕਹਿੰਦੀ ਮੇਰੀ ਬੂਥੀ ਨਹੀਂ ਵਧੀਆ ਹੁੰਦੀ ਕਿੱਦਾਂ ਕੀ ਕਹਿੰਦਾ ਹਾਂ ਇਹ ਤਾਂ ਹੈਟ ਨਾਲ ਲੈ ਗਏ ਚੱਕ ਉਹ ਤਾਂ ਤੂੰ ਕਹੀ ਛੱਡਦੇ ਨਹੀਂ ਉਹ ਤਾਂ ਛੱਡੇ ਗੱਲਾਂ ਤੋਂ ਅਤੇ ਹੁਣ ਆਪਾਂ ਕਹਿੰਦਾ ਟੈਚ ਕੱਢ ਲਈਏ ਵਿੱਚੋਂ ਉਹ ਜਦੇ ਗੱਡੀ 'ਚ ਪਏ ਆ ਦੇਖ ਤਾਂ ਲਈਏ ਪਹਿਲਾਂ ਕੱਢ ਕੇ ਸਮਾਨ ਸਮੂਨ ਕਿੱਦਾਂ ਆਉਂਦਾ ਪੂਰਾ ਮੈਂ ਖੋਲਦਾ ਰੁਕਲਾ ਚਲੋ ਓਹੋ ਨੱਠੇ ਆਉਂਦੇ ਬਾਹਰ ਨੂੰ ਸੋਹਣਾ ਹੈ ਨਾ ਕਲਰ ਇਹਨਾਂ ਨੇ ਕਿੱਥੇ ਸਾਨੂੰ ਕੈਦ ਕੀਤਾ ਕਲਰ ਸੋਹਣਾ ਹੈ ਨਾ ਬੱਲੇ ਯਾ ਆ ਜਾ ਵੀ ਕੋ ਤਾਂ ਆ ਦੇਖ ਠਕਨ ਨਾ ਆ ਕੇ ਵਾ ਤੇਰਾ ਬੈਠ ਦੇਖੀ ਉਹਨਾਂ ਨੂੰ ਛੱਡਣਾ ਨਹੀਂ ਅਸੀਂ ਮੰਮੀ ਨੂੰ ਕਿਹਾ ਆਹ ਟੈਚੀ ਦੇ ਪੈਕ ਸੀਗਾ ਮੈਂ ਕਿਹਾ ਇੱਕੋ ਟੈਚੀ ਦਿੱਤਾ ਮੰਮੀ 10,000 ਦਾ ਮੰਮੀ ਕਹਿੰਦੀ ਮਹਿੰਗਾ ਦਿੱਤਾ ਵੀ ਤੁਹਾਨੂੰ ਆ ਉਹਦੇ ਵਿੱਚ ਪਾਇਆ ਸੀਗਾ ਸੋ ਆਹ ਦੋ ਟੈਚੀ ਅਸੀਂ ਲੈ ਕੇ ਆਉਂਦੇ ਆ ਠੀਕ ਆ ਬਾ ਰੰਗ ਦੱਸਿਓ ਕਿੱਦਾਂ ਦਾ ਲੱਗੇ ਸੁਣ ਲੱਗੇ ਤੈਨੂੰ ਪਸੰਦ ਆ ਹੁਣ ਇਹ ਵਿਚਾਰੀ ਨਾ ਬਹੁਤ ਟਾਈਮ ਦੀ ਮੇਰੇ ਮਗਰ ਪਈ ਸੀ ਮੈਨੂੰ ਬੈਗ ਲੈ ਦੇ ਮੈਨੂੰ ਬੈਗ ਲੈ ਦੇ ਨਵੇਂ ਹੁਣ ਖੁਸ਼ ਆ ਤੂੰ ਇੱਕ ਬੈਗ ਮੰਗਦੇ ਦੋ ਬੈਗ ਲੈ ਦਿੱਤੇ ਦੇ ਲੈ ਮੈਂ ਆਪ ਹੀ ਲੈਣਾ ਹੀ ਸੀਗਾ ਹਾਂ ਇਹ ਕਦ ਲੈਣਾ ਜੀ ਮੈਂ ਵੀ ਕਲਰ ਸੋਚਿਆ ਸੀਗਾ ਔਖਾ ਤੇ ਚਲੋ ਠੀਕ ਆ ਹੁਣ ਰੋਟੀ ਖਾ ਲਈਏ ਫੇਰ ਮਿਲਦੇ ਦੁਬਾਰਾ